ਕਾਲਜ ਵੇਲੇ ਦੇ ਜੋ ਸਟੂਡੈਂਟਸ ਪੰਜਾਬ ਸਟੂਡੈਂਟ ਯੂਨੀਅਨ ਸਰਗਰਮ ਹੁੰਦੇ ਸੀ ਉਦੋਂ ਦੇ ਦੋਸਤ ਨੇ। ਬੜੇ ਉਤਰਾਅ ਚੜ੍ਹਾਅ ਲਾਈਫ ਦੇ ਜਿਹੜੇ ਸਾਰੇ ਦੇਖੇ ਨੇ। ਇਹ ਵੈਸੇ USA 'ਚ ਰਹਿੰਦੇ ਨੇ ਪਰ ਇਹਨਾਂ ਦਾ ਦਿਲ ਇੱਥੇ ਹੀ ਰਹਿੰਦਾ, ਅੱਧਾ ਦਿਲ ਇਹਨਾਂ ਦਾ ਇੱਥੇ ਹੀ ਰਹਿੰਦਾ ਹੈ। ਅਤੇ ਗਾਹੇ ਬਗਾਹੇ ਕਿਸੇ ਨਾ ਕਿਸੇ ਰੂਪ 'ਚ ਇਹ ਆਪਣੇ ਪਿੰਡ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਇੱਥੇ ਜੁੜੇ ਰਹਿੰਦੇ ਨੇ। ਰੋਪੜ ਦੇ ਕੋਲ ਸਲੌਰਾ ਪਿੰਡ ਇਹਨਾਂ ਦਾ ਹੈਗਾ। ਅਤੇ ਇਹ ਜਿਹੜਾ ਨਾਵਲ ਹੈ ਇਹ ਪ੍ਰੋਕਟਰ ਐਂਡ ਗੈਂਬਲ 'ਚ ਸਾਇੰਟਿਸਟ ਸੀਗੇ। ਇਹ ਪ੍ਰੋਕਟਰ ਐਂਡ ਗੈਂਬਲ ਕੰਪਨੀ 'ਚ PAU ਦੀ ਪ੍ਰੋਡਕਟ ਨੇ। ਇੱਥੇ ਪੰਜਾਬ ਯੂਨੀਵਰਸਿਟੀ PGI 'ਚ ਵੀ ਇੱਥੇ ਵੀ ਰਿਸਰਚ ਦਾ ਕੰਮ ਕਰਦੇ ਰਹੇ ਨੇ। ਅਤੇ ਉੱਥੇ ਜਾ ਕੇ ਕਾਫੀ ਸਾਲਾਂ ਤੋਂ ਉੱਥੇ ਸੈਟਲ ਨੇ। ਓਹਾਇਓ ਸਟੇਟ ਦੇ ਵਿੱਚ, USA ਦੀ ਓਹਾਇਓ ਸਟੇਟ ਸਿਨਸਿਨੇਟੀ ਦੇ ਕੋਲ ਇੱਕ ਛੋਟਾ ਜਿਹਾ ਸ਼ਹਿਰ ਹੈ, ਉੱਥੇ ਇਹ ਸੈਟਲ ਨੇ। ਇਹਨਾਂ ਦਾ ਇਹ ਨਾਵਲ ਜਿਹੜਾ ਚੇਜ਼ਿੰਗ ਡਿਗਨਿਟੀ, ਇਹ ਪਹਿਲਾ ਨਾਵਲ ਹੈ ਅੰਗਰੇਜ਼ੀ ਦਾ, ਪਹਿਲਾ ਨਾਵਲ ਲਿਖਿਆ ਇਹਨਾਂ ਨੇ। ਅਤੇ ਇਹਦੀ ਫਿਰ ਜਦੋਂ ਇਹ ਕਹਿਣ ਲੱਗੇ ਕਿ ਇਹਦੀ ਪਬਲਿਸ਼ ਕਰਨੀ ਹੈ, ਇਹਨੂੰ ਪ੍ਰਿੰਟਿੰਗ ਕਰਵਾਉਣੀ ਹੈ, ਪਹਿਲਾਂ ਕੋਸ਼ਿਸ਼ ਕਰਦੇ ਰਹੇ, ਇੱਧਰ ਉੱਧਰ ਦੇਖਦੇ ਰਹੇ, ਅਤੇ ਫਿਰ ਇਹਨਾਂ ਦਾ ਮਨ ਬਣਿਆ ਵੀ ਆਪ ਹੀ ਕਰਨੀ ਹੈ ਪ੍ਰਿੰਟਿੰਗ। ਅਤੇ ਉਹ ਕਰਦੇ ਕਰਦੇ ਅਤੇ ਆਪਦੇ ਕਰਦੇ ਕਰਦੇ ਨੇ ਮੇਰੇ 'ਤੇ ਭਾਰ ਪਾਤਾ ਵੀ ਤੁਸੀਂ ਕਰੋ। ਸੋ ਬਾਈ ਡਿਫਾਲਟ ਮੈਂ ਅਤੇ ਮੇਰੀ ਕੰਪਨੀ ਤਿਰਛੀ ਨਜ਼ਰ ਮੀਡੀਆ, ਜਿਹੜੀ ਕਿ ਡਿਜੀਟਲ ਨਿਊਜ਼ ਮੀਡੀਆ ਸਾਰੇ ਜਾਣਦੇ ਨੇ, ਡਿਜੀਟਲ ਨਿਊਜ਼ ਮੀਡੀਆ ਕੰਪਨੀ ਹੈ, ਅਤੇ ਅਸੀਂ ਬਾਈ ਡਿਫਾਲਟ ਪਬਲਿਸ਼ਰ ਬਣ ਗਏ ਹਾਂ। ਸੋ ਅਤੇ ਉਹ ਵੀ ਫਸਟ ਪਬਲੀਕੇਸ਼ਨ ਜਿਹੜੀ ਆ ਉਹ ਇੰਗਲਿਸ਼ ਦਾ ਨਾਵਲ। ਅਤੇ ਹਾਲਾਂਕਿ ਅੰਗਰੇਜ਼ੀ 'ਚ ਸਾਡੇ ਬਾਹਲੀ ਕੋਈ ਤੰਗ ਹੀ ਹੱਥ ਸਾਡਾ ਅੰਗਰੇਜ਼ੀ 'ਚ, ਇਸ ਕਰਕੇ ਇਹ ਬਾਈ ਸਬੱਬ ਬਣ ਗਿਆ ਕਿ ਅਸੀਂ ਫਸਟ ਪਬਲੀਕੇਸ਼ਨ ਜਿਹੜੀ ਹੈ ਉਹ ਕੀਤੀ ਹੈ। ਅਤੇ ਅੱਜ ਜਿਹੜੀ ਲਾਂਚਿੰਗ ਕੀਤੀ ਇਹਦੇ ਵਾਸਤੇ ਮੈਂ ਧੰਨਵਾਦ ਕਰਦਾ ਨਾਵਲ ਮੰਚ ਸੰਸਥਾ ਦਾ, ਚਾਂਦਪੁਰੀ ਜੀ ਅਤੇ ਵਿਵੇਕ ਅਤਰੇ ਜੀ। ਇਹ ਵੈਸੇ ਤਾਂ ਇਹਨਾਂ ਨਾਲ ਇੰਟਰੈਕਸ਼ਨ ਬਹੁਤ ਹੁੰਦਾ ਰਹਿੰਦਾ ਸੀ, ਜਦੋਂ ਆਈ ਸੀ ਉਦੋਂ ਵੀ ਹੁੰਦਾ ਰਹਿੰਦਾ ਸੀ, ਹੁਣ ਵੀ ਜਦੋਂ ਅਸੀਂ ਮਤਲਬ ਇੱਧਰ ਬੈਠੇ ਹੁੰਦੇ ਹਾਂ ਕਵਰੇਜ ਕਰਨ ਵੀ ਬੜੀ ਵਾਰੀ ਇਹਨਾਂ ਦੀ ਆਏ ਆ, ਬਹੁਤ ਵਾਰੀ ਕਵਰੇਜ ਕਰੀ ਦੀ ਇਹਨਾਂ ਦੀ। ਅਤੇ ਪਰ ਮੈਨੂੰ ਬੜੀ ਖੁਸ਼ੀ ਹੋਈ ਕਿ ਇਹਨਾਂ ਨੇ ਇਸ ਨਾਵਲ ਨੂੰ ਲਾਂਚ ਕਰਨ ਦਾ ਜਿਹੜਾ ਜ਼ਿੰਮਾ ਇਹਨਾਂ ਨੇ ਲੈ ਲਿਆ। ਅਤੇ ਕਿਉਂਕਿ ਇਹ ਜਿਹੜਾ ਮੰਚ ਹੈ ਉਹਦੇ ਬਾਰੇ ਥੋੜ੍ਹਾ ਜਿਹਾ ਬਾਅਦ 'ਚ ਚਾਂਦਪੁਰੀ ਜਾਂ ਵਿਵੇਕ ਅਤਰੀ ਵੀ ਆਪੇ ਦੱਸ ਦੇਣਗੇ। ਅਤੇ ਇਹ ਇਸ ਲਿਟਰੇਰੀ ਐਕਟੀਵਿਟੀ, ਕਲਚਰਲ ਐਕਟੀਵਿਟੀ ਦੇ ਵਿੱਚ ਬਹੁਤ ਸਰਗਰਮ ਹੈਗਾ। ਚਾਂਦਪੁਰੀ ਜੀ, ਵਿਵੇਕ ਅਤਰੇ ਜੀ ਤਾਂ ਹਰਿਆਣੇ ਦੇ IAS ਨੇ, ਸਪੀਕਰ ਨੇ, ਮੋਟੀਵੇਸ਼ਨਲ ਸਪੀਕਰ ਨੇ। ਇਹ ਤਾਂ ਬਹੁਤ ਐਕਟੀਵਿਟੀ ਇਹਨਾਂ ਦੀ ਤਾਂ ਆਉਂਦੀ ਰਹਿੰਦੀ ਹੈ। ਚਾਂਦਪੁਰੀ ਜੀ, ਇਹ ਜਿਹੜੇ ਹਰਦੀਪ ਚਾਂਦਪੁਰੀ, ਇਹ ਜਿਹੜੇ ਸਾਡੇ ਮੁਲਕ ਦੇ ਹੀਰੋ ਹੈਗੇ ਸੀਗੇ। ਚਾਂਦਪੁਰੀ ਜਿਹੜੇ ਫੌਜੀ ਅਫਸਰ ਸੀਗੇ, ਉਹਨਾਂ ਦੇ ਬੇਟੇ ਨੇ ਇਹ ਖੁਦ ਵੀ ਪਬਲਿਸ਼, ਸਾਨੂੰ ਬੜਾ, ਕੁਲਦੀਪ ਸਿੰਘ ਚਾਂਦਪੁਰੀ ਦੇ ਬੇਟੇ ਨੇ ਇਹ, ਫਖਰ ਹੈ ਸਾਨੂੰ ਇਹਨਾਂ 'ਤੇ ਬੜਾ। ਇਹ ਖੁਦ ਵੀ ਪਬਲਿਸ਼ਰ ਨੇ। ਅਤੇ ਇਹ ਅਤੇ ਅਤਰੇ ਜੀ, ਇਹ ਦੋਨੇ ਇਸ ਜਿਹੜੀ ਸੰਸਥਾ ਨਾਵਲ ਮੰਚ, ਇਹਦੇ ਦੋਨੇ ਮੋਹਰੀ ਨੇ, ਫਾਊਂਡਰ ਚਾਂਦਪੁਰੀ ਹੋਰੀ ਨੇ। ਅਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਮੈਂ, ਸਵਾਗਤ ਵੀ ਕਰਦਾ ਇਹਨਾਂ ਦਾ ਕਿ ਬਹੁਤ ਅੱਛਾ ਇਹਨਾਂ ਨੇ ਜਿਹੜੀ ਇਹ ਫੋਰਮ ਦਿੱਤਾ ਸਾਨੂੰ ਇਹ ਬੁੱਕ ਲਾਂਚ ਕਰਨ ਵਾਸਤੇ। ਕਿਉਂਕਿ ਫਸਟ ਬੁੱਕ ਸੀ, ਹਿਸਾਬ ਕਿਤਾਬ ਜਿਹਾ ਨਹੀਂ ਸੀ ਲੱਗਦਾ ਵੀ ਕੀ ਕਰੀਏ, ਕੌਣ ਕਰੀਏ। ਅੰਗਰੇਜ਼ੀ ਦੀ ਬੁੱਕ, ਉਹ ਵੀ ਪੰਜਾਬੀ ਦਾ ਤਾਂ ਸਾਡਾ ਵਧੇਰਾ ਸਰਕਲ ਹੈ, ਪਰ ਅੰਗਰੇਜ਼ੀ ਦਾ ਸਰਕਲ ਲੱਭਣਾ ਬੜਾ ਔਖਾ ਸੀਗਾ, ਉਹ ਫਿਰ ਲੱਭ ਲਿਆ ਜੀ। ਰਮੇਸ਼ਿੰਦਰ ਜੀ ਸਾਡੇ ਬੜੇ, ਇਹ ਵੀ ਪੁਰਾਣੇ ਦੋਸਤ ਕਹਿ ਸਕਦੇ, ਬੜੇ ਸਾਲਾਂ ਤੋਂ ਇਹਨਾਂ ਨਾਲ ਵਾਹ ਹੈ। ਪੰਜਾਬ ਦੇ ਚੀਫ ਸੈਕਟਰੀ ਰਹੇ ਆ, ਪੰਜਾਬ ਦੇ ਚੀਫ ਇਨਫੋਰਮੇਸ਼ਨ ਕਮਿਸ਼ਨਰ ਰਹੇ ਆ, ਅਤੇ ਬਹੁਤ ਹੀ ਜਿਵੇਂ ਕਹਿੰਦੇ ਵੀ ਸੁਲਝੇ ਹੋਏ ਬਿਊਰੋਕਰੈਟ ਕਹਿ ਸਕਦੇ ਇਹਨਾਂ ਨੂੰ ਰਹੇ ਆ। ਪਰ ਇਹਨਾਂ ਦੀ ਜਿਹੜੀ ਹੁਣ ਖਾਸੀਅਤ ਹੈ ਇਸ ਵੇਲੇ, ਜਿਹ ਤੋਂ ਮੈਂ ਵੀ ਬਹੁਤ ਕਾਇਲ ਹਾਂ, ਇਹਨਾਂ ਨੇ ਬੁੱਕ ਜਿਹੜੀ ਪੰਜਾਬ ਦੇ ਸੰਤਾਪ ਦੇ ਦਿਨਾਂ ਬਾਰੇ, ਪੰਜਾਬ ਦੇ ਜਿਹੜੀ ਗੜਬੜ ਵਾਲੇ ਦਿਨ ਸੀਗੇ, ਜਿਹੜਾ 80 ਤੋਂ ਲੈ ਕੇ ਜਿਹੜਾ 15 ਸਾਲ ਲਗਭਗ ਦੁਖਾਂਤ ਰਿਹਾ,
ਉਸ ਬਾਰੇ ਇਹਨਾਂ ਨੇ ਇੱਕ ਕਿਤਾਬ ਲਿਖੀ ਹੈ। ਕਾਫੀ ਲੋਕ ਇੱਥੇ ਵਿਵਸਥਾ ਵੀ ਹੋਣੇ ਆ। ਟਰਮਾਇਲ ਇਨ ਪੰਜਾਬ ਬਹੁਤ ਹੀ ਮੈਨੂੰ ਲੱਗਦਾ ਕਿ ਵਨ ਆਫ ਦਾ ਬੈਸਟ ਬੁੱਕ ਹੈਗੀ ਹੈ, ਜਿਹੜੀ ਕਿ ਅਨਬਾਇਸਡ ਉਸ ਵੇਲੇ ਦਾ ਸਾਰਾ ਜਿਹੜਾ ਜੋ ਕੁਝ ਹੋਇਆ ਉਸ ਤੋਂ ਬਾਅਦ ਵੀ, ਕਿਉਂਕਿ ਇਹ ਉਸ ਵੇਲੇ ਅੰਮ੍ਰਿਤਸਰ ਵਿੱਚ DC ਸੀਗੇ ਅਤੇ ਬਾਅਦ 'ਚ ਵੀ ਵੱਖ-ਵੱਖ ਪੋਜੀਸ਼ਨਾਂ 'ਚ ਰਹੇ ਗੌਰਮੈਂਟ ਦੀਆਂ, ਬਹੁਤ ਅਹਿਮ ਪੋਜੀਸ਼ਨਾਂ 'ਤੇ ਰਹੇ। ਇਸ ਕਰਕੇ ਇਹਨਾਂ ਨੂੰ ਇਨਸਾਈਡ ਅੰਦਰਲੀ ਇਨਫੋਰਮੇਸ਼ਨ ਇਹਨਾਂ ਕੋਲ ਫਸਟ ਹੈਂਡ ਇਨਫੋਰਮੇਸ਼ਨ ਬਹੁਤ ਸੀ। ਅਤੇ ਉਹ ਬੁੱਕ ਜਿਹੜੀ ਹੈ ਉਹ ਚਰਚਾ ਦਾ ਵਿਸ਼ਾ ਵੀ ਬੜੀ ਹੈਗੀ ਅਤੇ ਬਹੁਤ ਹੀ ਕਮਾਲ ਦੀ ਜਿਹੜੀ ਆ ਉਹ ਇਨਸਾਈਟ ਹੈਗੀ ਉਹਦੇ ਵਿੱਚ। ਅਨਬੈਸਡ ਜਿਹੜੀ ਉਸ ਵੇਲੇ ਦੀ ਡਾਕੂਮੈਂਟੇਸ਼ਨ ਹੈ ਬਹੁਤ ਕਮਾਲ ਦੀ ਹੈ। ਅਤੇ ਜੇ ਅੱਜ ਦਾ ਵੀ ਤੁਸੀਂ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਵੀ ਥੋੜ੍ਹਾ ਜਿਹਾ ਦੇਖਣਾ ਹੈ, ਉਹਦਾ ਕੰਪੈਰੀਜ਼ਨ ਕਰਨਾ, ਤਾਂ ਇਹਨਾਂ ਦੀ ਬੁੱਕ ਦੇ ਪਹਿਲੇ 3-4 ਚੈਪਟਰ ਪੜ੍ਹ ਲਓ ਤਾਂ ਤੁਹਾਨੂੰ ਕਾਫੀ ਹਿਸਾਬ ਲੱਗ ਜਾਂਦਾ। ਅਤੇ ਮੈਂ ਇਹਨਾਂ ਦਾ ਬਲਕਿ ਮੈਂ ਇਹਦਾ ਮਤਲਬ ਰਿਕਮੈਂਡ ਵੀ ਕਰਾਂਗਾ ਵੀ ਰਿਸ਼ਪਾਲ ਦੀ ਬੁੱਕ ਤਾਂ ਜਿਹੜੇ ਨਾਵਲ ਪੜ੍ਹਨਾ ਇਹਨਾਂ ਦੀ ਬੁੱਕ ਵੀ ਜ਼ਰੂਰ ਪੜ੍ਹਨੀ ਚਾਹੀਦੀ ਜਿਹਨੇ ਨਹੀਂ ਪੜ੍ਹੀ। ਬਾਕੀ ਆਪਣੇ ਮੇਰੇ ਲੱਦਰ ਸਾਹਿਬ ਨੇ, ਲੱਦਰ ਸਾਹਿਬ ਵੀ ਸਾਬਕਾ IAS ਨੇ, ਉਹ ਇਸ ਵੇਲੇ ਇਹ ਪੋਲੀਟਿਕਸ 'ਚ ਕੁੱਦ ਗਏ ਨੇ, ਪਰ ਇਹ ਖੁਦ ਰਾਈਟਰ ਨੇ, ਇਹ ਵੀ ਲਿਖਦੇ ਨੇ। ਇਹਨਾਂ ਦਾ ਜਿਹੜੀ ਕਾਫੀ ਲਿਖਣ ਦਾ ਇਹਨਾਂ ਦਾ ਵਿਸ਼ਾ, ਇਹਨਾਂ ਦੀਆਂ ਬੁੱਕਸ ਵੀ ਪਬਲਿਸ਼ ਕੀਤੀਆਂ ਹੋਈਆਂ ਨੇ ਇਹਨਾਂ ਨੇ, ਇਸ ਕਰਕੇ ਇਹ ਲੇਖਕਾਂ ਦੀ ਕਤਾਰ 'ਚ ਹੈਗੇ ਨੇ। ਪੋਲੀਟੀਸ਼ੀਅਨ ਤਾਂ ਚਲੋ ਹੈਗੇ ਹੀ ਉਹਦਾ। ਅਤੇ ਇਹਨਾਂ ਨੇ ਵੀ ਪੰਜਾਬ ਦੇ ਵੱਖ-ਵੱਖ ਥਾਵਾਂ 'ਤੇ ਕੰਮ ਕੀਤਾ। ਇਸ ਕਰਕੇ ਮੈਂ ਇਹਨਾਂ ਨੂੰ ਵੀ ਬੁਲਾਇਆ, ਮੈਂ ਕਿਹਾ ਜ਼ਰੂਰ। ਅਤੇ ਰਿਸ਼ਪਾਲ ਦੀ ਕਿਤਾਬ ਦਾ ਇੱਕ ਖਾਸੀਅਤ ਹੈ ਵੀ ਇੱਕ ਕਾਸਟ, ਵੈਸੇ ਤਾਂ ਆਪ ਵੀ ਦੱਸਣਗੇ ਉਹ, ਕਾਸਟ ਸਿਸਟਮ 'ਤੇ ਪੰਜਾਬ ਦੇ ਅੰਦਰ ਜਿਹੜਾ ਕਾਸਟ ਸਿਸਟਮ ਉਹਦੀ ਕੰਪਲੈਕਸਿਟੀਜ਼ ਬੜੀਆਂ ਨੇ, ਉਹਦੇ 'ਤੇ ਫੋਕਸ ਹੈ ਇਹਦਾ ਨਾਵਲ। ਅਤੇ ਹੋਰ ਵੀ ਸ਼ਾਇਦ ਗੱਲ ਕਰਨਗੇ ਇਹਦੇ ਬਾਰੇ। ਅਤੇ ਇੱਥੇ ਜਿਹੜੇ ਆਏ ਨੇ ਸੱਜਣ, ਮੈਂ ਸਾਰਿਆਂ ਦਾ ਸਵਾਗਤ ਕਰਦਾ। ਮੇਰੇ ਦੋਸਤ ਮਿੱਤਰ, ਮੇਰੇ ਕਾਫੀ ਨੇ ਜਿਹੜੇ ਮੇਰੇ ਕੁਲੀਗ ਵੀ ਨੇ, ਅਸੀਂ ਕਵਰ ਕਰਦੇ ਰਹਿੰਦੇ ਹਾਂ। ਖਾਸ ਤੌਰ 'ਤੇ ਹਰਵਿੰਦਰ ਸਿੰਘ ਜਿਹੜੇ ਜੁਆਇੰਟ ਡਾਇਰੈਕਟਰ ਪਲੈਨਿੰਗ ਰਿਟਾਇਰ ਹੋਏ ਨੇ ਪੰਜਾਬ ਗੌਰਮੈਂਟ ਦੇ। ਹਰਵਿੰਦਰ ਸਿੰਘ ਹੋਰਾਂ ਨੇ ਇਹ ਸੋਸ਼ਲ ਸਾਇੰਟਿਸਟ ਨੇ, ਅਤੇ ਇਹਨਾਂ ਨੇ ਇਹ ਨਾਵਲ ਪਹਿਲਾਂ ਜੀ ਇਹਨਾਂ ਨੂੰ ਪੜ੍ਹਾਇਆ ਸੀ ਨਾਵਲ। ਸਭ ਤੋਂ ਪਹਿਲਾਂ ਜੀ ਇਹਨਾਂ ਨੂੰ ਨਾਵਲ ਪੜ੍ਹਾਇਆ। ਅਸੀਂ ਅਸੈਸ ਕਰਨਾ ਚਾਹੁੰਦੇ ਸੀ ਵੀ ਕਿਵੇਂ ਹੈ, ਪ੍ਰਿੰਟਿੰਗ ਤੋਂ ਵੀ ਪਹਿਲਾਂ, ਛਪਾਉਣ ਤੋਂ ਪਹਿਲਾਂ। ਅਤੇ ਇਹਨਾਂ ਦੀ ਜਿਹੜੀ ਆਬਜ਼ਰਵੇਸ਼ਨ ਸਾਨੂੰ ਬੜੀ ਉਹ ਕੰਮ ਆਈ। ਇਹਨਾਂ ਨੇ ਪੁਆਇੰਟ ਆਊਟ ਵੀ ਕੀਤੇ ਕੁਛ ਨੈਗੇਟਿਵ ਪੋਜ਼ੀਟਿਵ, ਸੋ ਉਹਨਾਂ ਦਾ ਸਵਾਗਤ ਕਰਦਾ। ਉਹ ਆਪਣੇ ਨਾਵਲ ਬਾਰੇ ਕੁਛ ਬੋਲਣਗੇ ਵੀ। ਪਰ ਇਸ ਤੋਂ ਪਹਿਲਾਂ ਕਿ ਆਪਾਂ ਅੱਗੇ ਜਿਹੜੀ ਰਿਸ਼ਪਾਲ ਹੋਰਾਂ ਨੂੰ ਮੈਂ ਕਹਾਂ ਕਿ ਉਹ ਆਪਣੀ ਕੁਝ ਨਾਵਲ ਬਾਰੇ ਜਾਂ ਆਪਣੀ ਲਿਖਤ ਬਾਰੇ ਜਾਂ ਆਪਣੇ ਬਾਰੇ ਦੱਸਣ, ਉਸ ਤੋਂ ਪਹਿਲਾਂ ਮੈਂ ਇਹੀ ਕਿਹਾ, ਪਹਿਲਾਂ ਤਾਂ ਇਹਨਾਂ ਦਾ ਬੁੱਕੇ ਨਾਲ ਸਵਾਗਤ ਕਰਦੇ ਹਾਂ ਥੋੜ੍ਹੇ ਜਿਹੜੇ ਜ਼ੀਨੀਆ ਅਤਰੇ ਜੀ, ਨਹੀਂ ਅਤਰੇ ਜੀ, ਰਮੇਸ਼ਿੰਦਰ ਸਿੰਘ ਅਤੇ ਚਾਂਦਪੁਰੀ ਜੀ। ਰਿਸ਼ਪਾਲ ਹੋਰਾਂ ਦੇ, ਹਾਂ ਬੇਟੇ ਚਾਂਦਪੁਰੀ ਹੋਰਾਂ ਨੂੰ ਦੇ ਦਿਓ, ਕਿਉਂਕਿ ਇਹਨਾਂ ਨੇ ਸਾਡੇ ਨਾ, ਅਸੀਂ ਵੀ ਜਦੋਂ ਇੱਥੇ ਇੱਧਰ ਹੁੰਦੇ ਹਾਂ ਨਾ, ਜਰਨਲਿਸਟ ਫੋਟੋਗ੍ਰਾਫਰ ਹੁੰਦੇ ਆ ਸਾਡੇ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਤੁਸੀਂ ਪਹਿਲਾਂ ਨਾ ਆਪਣੀ ਫੋਟੋ ਖਿਚਾ ਲਓ ਅਤੇ ਆਪਣੀ ਲੌਂਚ ਕਰ ਲਓ, ਬਾਕੀ ਤੁਸੀਂ ਕੰਮ ਬਾਅਦ 'ਚ ਕਰਦੇ ਰਹਿਣਾ। ਕਿਉਂਕਿ ਇੱਕ ਜਰਨਲਿਸਟ ਨੂੰ, ਇੱਕ ਕੈਮਰਾਮੈਨ ਨੂੰ ਨਾ ਬਹੁਤ ਕਈ ਉਹ ਅਸਾਈਨਮੈਂਟਸ ਹੁੰਦੀਆਂ ਨੇ। ਸੋ ਪਹਿਲਾਂ ਜਿਹੜੀ ਉਹ ਰਸਮ ਹੈਗੀ ਬੁੱਕ ਲਾਂਚ ਦੀ, ਪਹਿਲਾਂ ਉਹ ਕਰ ਲਈਏ, ਫਿਰ ਉਸ ਤੋਂ ਬਾਅਦ ਰਿਸ਼ਪਾਲ ਹੋਈ ਅਤੇ ਬੋਲਣਗੇ ਅਤੇ ਫਿਰ ਬਾਕੀ। ਅਤੇ ਥੋੜ੍ਹਾ ਕਿਉਂਕਿ ਬਹੁਤਾ ਸਮਾਂ ਨਹੀਂ ਹੈ, ਅਤਰੇ ਜੀ ਨੇ ਵੀ ਜਾਣਾ, ਇਹਨਾਂ ਨੇ ਵੀ ਇੰਗੇਜਮੈਂਟ ਹੈਗੀ। ਕ੍ਰਿਸ਼ਨਜ਼ ਮੀਡੀਆ ਅਤੇ ਉਹਨਾਂ ਦੇ CEO ਬਲਜੀਤ ਬੱਲੀ ਅਤੇ ਵਿਵੇਕ ਜੀ ਅਤੇ ਬਾਕੀ ਸਾਰੇ ਜਿਹੜੇ ਡਿਗਨਿਟਰੀ ਆਏ ਨੇ, ਥੈਂਕ ਯੂ ਵੈਰੀ ਮੱਚ। ਅਤੇ ਸਾਡੇ ਚੀਫ ਗੈਸਟ ਨੇ ਰਮੇਸ਼ਿੰਦਰ ਸਿੰਘ ਜੀ, so thank you very much. What I want to start with is that I have an anxiety. This is my first time. It's my debut novel. Anxiety in the sense is that this is my first experiment, so I wasn't sure whether it would be, how it will be received. So मेरी first प्रौढ़ता हुई है ना,
Professor Pritam Singh ne, he agreed to write the foreword. ਤੇ ਸਰਦਾਰ ਹਰਵਿੰਦਰ ਸਿੰਘ ਇਹਨਾਂ ਨੇ ਪੜ੍ਹਿਆ ਤੇ ਇਹ ਕਹਿੰਦੇ ਬੜਾ ਵਧੀਆ ਦੋਨੋਂ ਤੇ ਪਰ ਪਤਾ ਕੀ ਹੈ ਜਦੋਂ when somebody reads your novel and says ਬੜਾ ਵਧੀਆ ਹੈ so you can't guess ਕਿ ਵੀ ਇਹ ਐਵੇਂ politeness ਹੈਗੀ ਹੈ ਜਾਂ ਇਹਦੇ 'ਚ ਕੋਈ ਦਮ ਹੈਗਾ ਪਰ ਇਹ ਹਰਵਿੰਦਰ ਸਿੰਘ ਜੀ ਮੈਨੂੰ ਪਤਾ ਹੀ ਕਹਿੰਦੇ ਇਹਨੂੰ ਮੈਂ ਟ੍ਰਾਂਸਲੇਟ ਕਰਨਾ ਪੰਜਾਬੀ 'ਚ so that was really nice ਕਿ an expert person who has read this novel, and he offers himself that he would translate. So I think he made an offer, so he is going to do it. So thank you, Arvind Singh, for that. So I have been writing for quite a while as non-fiction, but non-fiction is a very different beast. ਉਹਦੇ 'ਚ ਤਾਂ ਹੁੰਦਾ ਤੁਸੀਂ there are a bunch of facts, you put them together, write them simply. But writing a fiction is an art, which I had to learn. So this novel, it took me about 3 years to finish. Writing, then reading. I had a love for literature for a long time, but writing is a totally different beast. So I had to write and rewrite and write and rewrite. So ultimately, I am actually today very comfortable offering all this my debut novel for 2 reasons. I had a whole bunch of beta readers जिन्होंने मैंने suggestion दी थी so I always felt that I had a team behind me so if they liked him they were very honest and brutal my daughter especially she's so brutal say Dad what do you mean by this this okay fine so I felt comfortable now I feel comfortable that what I'm offering is at least part of you some of you will like I hope. The good thing actually is that I felt today very much. I put this on Amazon 4 or 5 days ago, and immediately next day saw the ranking. It was 70,000, 60,000 on different categories. And this morning, for some reason, I looked at it again. It has gone up to 4,000, 4,300. So that means it's getting a good response. So I'm very happy about it. But I don't know how long it will stay there. I have been asked questions by multiple reporters that what prompted me to write. ਅਸੀਂ ਨਾ ਲੇਟ ਫੈਸਟ ਤੇ ਗਏ ਸੀਗੇ ਤੇ ਜਾਵੇਦ ਅਖਤਰ ਉੱਤੇ ਬੈਠੇ ਸੀਗੇ and he said something. He said that when we are born as human beings into a club. And at some time we leave this club and go. And we need to leave something behind, contribution, that I contributed this when it came. ਆਪਣੇ ਨਾ ਇੱਕ ਪ੍ਰੋਫੈਸਰ ਮੋਹਨ ਸਿੰਘ ਬੜੇ ਫੇਮਸ ਪੰਜਾਬੀ ਪੋਟ ਨੇ ਉਹਨਾਂ ਨੇ ਲਿਖਿਆ ਸੀਗਾ ਕਹਿੰਦੇ ਵੀ ਮਾਰੂ ਥਲਾਂ ਵਿੱਚ ਸਾਡੇ ਜ਼ਨੂ ਦੀ ਪੈੜ ਵੀ ਹੈ ਕੀ ਹੋਇਆ ਸਾਰਾ ਮਾਰੂ ਥਲਾਂ ਸਾਥੋਂ ਗਾਹ ਹੋਇਆ ਆਪਣੇ ਹਿੱਸੇ ਦੇ ਲਾਏ ਅਸਾਂ ਵੀ ਕੁਝ ਟਾਂਕੇ ਕੀ ਹੋਇਆ ਸਾਰਾ ਚਾਖ ਨਾ ਸਾਥੋਂ ਸੀ ਹੋਇਆ I may have brutalized this point, but this is what it was. So ਹਰ ਬੰਦੇ ਦਾ ਜੀ ਕਰਦਾ ਕਿ ਮੈਂ ਵੀ ਥੋੜ੍ਹੇ ਪੈੜ ਛੱਡ ਜਾਂ ਆਪਣੇ ਮਰਨ ਤੋਂ ਬਾਅਦ ਦਿਸਦੇ ਰਹਿਣ ਥੋੜ੍ਹੇ ਉਹ ਜਿਹੜੀ ਡਿਜ਼ਾਇਰ ਸੀ ਨਾ ਜਿਹੜੀ ਨਾ ਉਹ ਡਿਜ਼ਾਇਰ ਨੇ ਮੈਨੂੰ ਮਤਲਬ ਇਟ ਪ੍ਰੋਪੈਲਡ ਮੀ ਟੂ ਰਾਈਟ ਦਿਸ ਸਾਹਿਤ ਮੇਰੇ ਲਈ ਡਿਫਿਕਲਟ ਨਹੀਂ ਸੀ ਕਿਉਂਕਿ I had a love for literature right from the beginning since I was a child. And Dr. Jeti, he doesn't know, I never told him. He's my professor, master's there. ਮੈਂ ਨਾ ਐਗਜ਼ਾਮ ਹੋਣਾ ਅਤੇ ਪੜ੍ਹਨ ਜਾਣਾ ਬਾਇਓਕੈਮਿਸਟਰੀ ਅਤੇ ਜਾ ਕੇ ਪੰਜਾਬੀ ਸਾਹਿਤ ਦੇ ਲਾਇਬ੍ਰੇਰੀ ਦੇ ਸੈਕਸ਼ਨ ਬੈਠ ਜਾਣਾ so I would just read Punjabi novels and come back. I knew all Punjabi writers at that time. So the transition was easy. Some people ask me why I wrote what I wrote, why I chose what I chose. My main goal was to capture my roots, my Punjab, my culture. That's my main goal. But when I started writing, I realized that we always say, Mera Rangla Punjab, Mera Green Punjab, there are some aspects that we kind of try to ignore. ਜਿਵੇਂ ਨਾ ਕਮੀਜ਼ ਤੇ ਧੱਬਾ ਲਗਾਉਂਦਾ ਆਪਾਂ ਦੇਖਦੇ ਨਹੀਂ ਚਲ ਕੋਈ ਗੱਲ ਨਹੀਂ ਤੈਨੂੰ ਪੈਂਟ ਵਿੱਚ ਦੇ ਲਓ Caste is a system that is so deeply embedded into that we don't even realize it's there. ਹੁਣ ਇਹ ਕਾਸਟ ਅਸੀਂ ਇੰਡੀਆ ਦੇ ਬਾਹਰ ਚਲੇ ਗਏ ਅਸੀਂ ਨਾਲ ਹੀ ਲੈ ਗਏ ਆਪਣੇ this burden we are carrying this burden over there and it's just there.
So I could not really ignore this. So it just crept into my, I did not design the story. It just story evolved itself. I started with when I was a child. It's not an autobiography to begin with. It's not an autobiography. But since I had to write about Punjab, I had to take experiences from my own self. For example, there's one thing that mother is tying the turban. Actually, my mother was who tied my first turban when I went to school first time. So there's some things that I had to take from my experiences. So caste system ਜਿਹੜਾ ਨਾ ਉਹ I wrote the first version. ਉਹ first version ਦੇ ਵਿੱਚ ਕੀ ਹੋਇਆ ਮੈਂ ਲੋਕਾਂ ਨੂੰ ਪੜ੍ਹਾਇਆ ਤੇ ਉਹ ਤਾਂ ਕਹਿੰਦੇ the Americans were fascinated. What is this? So in the second version, I totally elaborated it. So it's focused on the caste system. But there's a difference. The caste system is not कि एक बंदा इत्थे oppressor हैगा ते एक इत्थे oppressed हैगा. It's not like that. Our caste system in Punjab is very, very complicated. You can be very good friends with other caste, and at the same time, you cannot even tolerate some caste. So it's a very complicated system. So it shows up in my writing that the whole thing is kind of it's complicated. So I try to capture that. So what I try to capture that is two things. Basically, caste is, I would say, I did not capture caste. It's on the caste. I did not capture caste separately. It's part of the culture, and it has been captured as it is. The protagonist is a Dalit. Ajkal jehड़ा ना caste ਨੂੰ ਤੁਸੀਂ terms use नहीं कर सकते, they're outlawed. So I created a new caste, new name, new term, Kira. So Kira can represent any outcast caste. So Kira करके मैं ये book लिखी है ते, but so actually I'm glad कि I couldn't use, so it can represent now multiple castes. बाकी ਤਾਂ ਮੈਨੂੰ actually I'm very thankful to all of you for coming here, for giving me this opportunity to kind of talk about it. And as I said, that Harvinder Singh ji really put a stamp on his कि नावल बढ़िया हैगा, क्योंकि हम time spend करने उन्हें translate करने otherwise why would she do it? And Preetham Singh Professor Preetham Singh wrote the foreword for this thing. So I'm very happy. I'm very happy that this has been, it looks like that the beginning is good, is being accepted. On Amazon it's being accepted by the people who read this is accepted. So with this I will say thank you all of you. Thank you very much. Krishpal Sohota ji, Laddat Saab, Chandpuri ji, Baljit Balli ji, media ਦੇ ਸਾਥੀ ਵੀਰੋ ਤੇ ਭੈਣੋ, ਮੈਨੂੰ ਇਹ ਕਿਤਾਬ ਕੱਲ ਹੀ ਰਾਤ ਮਿਲੀ ਤੇ ਮੈਂ ਚੇਸ਼ਟਾ ਕੀਤੀ ਕਿ ਜਿੰਨੀ ਪੜ੍ਹ ਸਕਾਂ ਪੜ੍ਹਾਂ। ਮੈਂ 9ਵੇਂ ਚੈਪਟਰ ਤੱਕ ਹੀ ਪਹੁੰਚ ਸਕਿਆ, ਲੇਕਿਨ ਇਹ 9 ਚੈਪਟਰ ਪੜ੍ਹ ਕੇ ਹੀ ਮੈਂ ਇਹ ਬੜੇ ਮਾਣ ਨਾਲ ਔਰ ਵਿਦਆਊਟ ਹੈਜ਼ੀਟੇਸ਼ਨ ਕਹਿ ਸਕਦਾ ਕਿ ਇੱਕ ਬਹੁਤ ਹੀ ਰੀਡੇਬਲ ਫਲੋਇੰਗ ਇੰਗਲਿਸ਼ ਦੇ ਵਿੱਚ, ਸਿੰਪਲ ਇੰਗਲਿਸ਼ ਦੇ ਵਿੱਚ ਇਹਨਾਂ ਨੇ ਨਾਵਲ ਤਾਂ ਲਿਖਿਆ ਹੀ ਹੈ, ਪਰ ਉਸ ਦੇ ਨਾਲ ਪੰਜਾਬ ਦੇ ਰੂਰਲ ਸੁਸਾਇਟੀ ਦਾ ਵਿਵਰਣ ਕੀਤਾ। ਕੰਟੈਂਪਰੇਰੀ it is more a commentary on the life in Punjab in the rural areas, than just a story. ਔਰ ਬੜੀ ਇਹਨਾਂ ਨੇ ਚੰਗੀ ਤਰ੍ਹਾਂ ਉਸ ਨੂੰ ਕੈਪਚਰ ਕੀਤਾ। ਔਰ ਮੈਨੂੰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਨਾਵਲ ਇਹਨਾਂ ਦਾ ਬਹੁਤ ਹੀ ਪੋਪੂਲਰ ਹੋਏਗਾ ਔਰ ਨਾਮ ਖੱਟੇਗਾ। ਬੈਲੈਂਸਡ ਵਿਊ ਇਹਨਾਂ ਨੇ ਕੈਪਚਰ ਕੀਤਾ, ਜਿੱਦਾਂ ਸਾਹ ਸਾਹਿਬ ਨੇ ਦੱਸਿਆ, ਲੱਦੜ ਜੀ ਨੇ ਦੱਸਿਆ। ਸਾਡੇ ਪੰਜਾਬ 'ਚ ਅਜੇ ਵੀ ਅਸੀਂ ਕਾਸਟ ਡਿਸਟਿੰਕਸ਼ਨ ਨੂੰ ਖਤਮ ਨਹੀਂ ਕਰ ਸਕੇ। ਡਿਸਕ੍ਰਿਮੀਨੇਸ਼ਨ ਹਿੰਦੁਸਤਾਨ ਦੇ ਦੂਜੇ ਸੂਬਿਆਂ ਨਾਲੋਂ ਫੋਰਚੂਨੇਟਲੀ ਇੱਥੇ ਘੱਟ ਹੈ, ਬਹੁਤ ਘੱਟ ਹੈ। ਔਰ ਉਹਦੇ ਵਿੱਚ 2 ਵੱਡੇ ਫੈਕਟਰ ਜਿਹੜੇ ਹਨ, ਇੱਕ ਦਾ ਤਾਂ ਲੱਦੜ ਸਾਹਿਬ ਨੇ ਤੇ ਹਰਵਿੰਦਰ ਸਿੰਘ ਉਹਨਾਂ ਨੇ
ਬੜਾ ਵਿਆਖਿਆ ਕੀਤੀ ਹੈ ਕਿ ਸਿੱਖ ਧਰਮ ਦੇ ਆਉਣ ਤੇ ਬਾਅਦ ਚਾਰਾਂ ਜਾਤੀਆਂ ਨੂੰ ਬਰਾਬਰ ਦਾ ਸਮਝਦੇ ਹੋਏ ਗੁਰੂ ਮਹਾਰਾਜ ਨੇ ਜੋ ਸਾਨੂੰ ਸੰਦੇਸ਼ ਦਿੱਤਾ, ਮੈਸੇਜ ਦਿੱਤਾ, ਲੇਕਿਨ ਉਹ ਪੂਰਾ ਅਸੀਂ ਉਹਨੂੰ ਅਡਾਪਟ ਨਹੀਂ ਕਰ ਸਕੇ। ਇਨਫੈਕਟ ਜਿਹੜੀ ਗੁਰਦੁਆਰਾ ਰਿਫਾਰਮ ਲਹਿਰ ਵੀ ਹੋਈ ਜਦ 1920 ਚ 1925 ਚ ਫਿਰ ਵੋਲੰਟਰੀ SGPC ਬਣੀ, ਐਕਟ ਬਾਅਦ ਚ ਆਇਆ। ਉਹਦੇ ਕਈ ਕਾਰਨ ਸੀ, ਦੋ ਮੁੱਖ ਕਾਰਨ ਉਹਦੇ ਸੀਗੇ। ਜਦ ਜਲ੍ਹਿਆਂਵਾਲੇ ਬਾਗ ਦੇ ਜਰਨੈਲ ਡਾਇਰ ਨੂੰ ਉਦੋਂ ਦੇ ਅਕਾਲ ਤਖਤ ਦੇ ਅੰਗਰੇਜ਼ਾਂ ਦੁਆਰਾ ਅਪਾਇੰਟ ਕੀਤੇ ਹੋਏ ਅਕਾਲ ਤਖਤ ਦੇ ਜਥੇਦਾਰ ਨੇ ਸਰੋਫਾ ਪਾਇਆ। ਦੂਜਾ ਸੀਗੇ ਕਿ ਕੁਝ ਦਲਿਤ ਵੀਰ ਪ੍ਰਸ਼ਾਦ ਲੈ ਕੇ ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਣ ਗਏ ਤੇ ਉਦੋਂ ਦੇ ਉਹ ਮਹੰਤਾਂ ਦੇ ਪੁਜਾਰੀਆਂ ਨੇ ਉਹ ਪ੍ਰਸ਼ਾਦ ਜਿਹੜਾ ਸੀਗਾ ਉਹ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ। ਫਿਰ ਮਹਾਰਾਜ ਦਾ ਫੈਸਲਾ ਹੋਇਆ ਕਿ ਉੱਥੇ ਮਤਲਬ ਬਹਿਸ ਤੋਂ ਬਾਅਦ ਕਿ ਵਾਕ ਲਿਆ ਜਾਵੇ ਗ੍ਰੰਥ ਸਾਹਿਬ ਦਾ। ਵਾਕ ਲਿਆ ਗਿਆ। ਵਾਕ ਨੂੰ ਫਿਰ ਇੰਟਰਪ੍ਰੇਟ ਕੀਤਾ ਗਿਆ ਕਿ ਸਿੱਖੀਜ਼ਮ 'ਚ ਕਾਸਟ ਸਿਸਟਮ ਨਹੀਂ ਹੈ, ਔਰ ਉਹ ਜਿਹੜਾ ਸੀਗਾ ਪ੍ਰਸ਼ਾਦ ਉਹਨਾਂ ਦਾ ਸਵੀਕਾਰ ਕੀਤਾ ਗਿਆ ਦਰਬਾਰ ਸਾਹਿਬ। ਇਹਨਾਂ ਇਨਸੀਡੈਂਟਸ ਨੇ ਉਸ ਸਮੇਂ ਦੇ ਸਿੱਖ ਚਿੰਤਕਾਂ ਨੂੰ ਐਕਟੀਵੇਟ ਕੀਤਾ। ਫਿਰ ਸਿੰਘ ਸਭਾ ਮੂਵਮੈਂਟ ਆਈ, ਮੈਂ ਉਸ ਇਤਿਹਾਸ 'ਚ ਨਹੀਂ ਜਾਵਾਂਗਾ। ਇਨਫੈਕਟ ਸੋਹਤਾ ਸਾਹਿਬ ਨੇ ਵੀ ਪਹਿਲੇ ਦੂਜੇ ਤੀਜੇ ਵਾਸ ਟਰਾਈਂਗ ਟੂ ਕੈਪਚਰ ਦੈਟ ਪੈਸੇਜ, ਮੈਨੂੰ ਦੁਆਰਾ ਲੱਭ ਨਹੀਂ ਸਕਿਆ। ਇਹਨਾਂ ਨੇ ਜਦ ਗੁਰਦੁਆਰੇ ਦੇ ਵਿੱਚ ਉਹਨੂੰ ਕਿਹਾ ਵੀ ਇੱਥੇ ਨਾ ਬੈਠ, ਪਰਾਂ ਜਾ ਕੇ ਬੈਠ, ਹਾਂਜੀ, ਤੇ ਉਦੋਂ ਕਿਸੇ ਨੇ ਇੰਟਰਵੀਨ ਕੀਤਾ ਤੇ ਕਿਹਾ ਕਿ ਨਹੀਂ, ਗੁਰੂ ਘਰ ਦੇ ਵਿੱਚ ਸਾਰੇ ਬਰਾਬਰ ਨੇਗੇ। ਹੀ ਹੈਜ਼ ਆਲਸੋ ਪੁਆਇੰਟਡ ਦੈਟ ਆਊਟ। ਦੂਜਾ ਬੜਾ ਇੱਕ ਵੱਡਾ ਫੈਕਟਰ ਹੈ ਜਿਹਦੀ ਇੱਕ ਡੁਐਲਿਟੀ ਹੈ, ਆਈ ਵੁੱਡ ਸੇ it has helped to minimize caste excesses, but at the same time also I would say re-emphasized caste distinction. ਉਹ ਕੀ ਸੀ ਕਿ ਪੰਜਾਬ ਦੇ ਵਿੱਚ ਅੰਗਰੇਜ਼ਾਂ ਦੇ ਸਮੇਂ ਦੇ ਉੱਤੇ ਲੈਂਡ ਟੂ ਦ ਟਿਲਰ, ਪੈਜ਼ੈਂਟ ਪ੍ਰੋਪਰਾਈਟਰ, ਤੁਸੀਂ ਦੂਜੇ ਸੂਬਿਆਂ ਜਾਓ ਉੱਥੇ ਜ਼ਗੀਰਦਾਰੀ ਸਿਸਟਮ ਸੀਗਾ। ਜ਼ਗੀਰਦਾਰਾਂ ਕੋਲੇ 5-5 ਕਿੱਲੇ ਜ਼ਮੀਨ ਦੇ ਦਿੰਦੇ ਸੀਗੇ, ਉਹ ਅੱਗੇ ਲੀਜ਼ ਕਰਦੇ ਸੀਗੇ। ਆਪਣੇ ਇੱਥੇ ਰਾਇਤਵਾਰੀ ਸਿਸਟਮ ਹੈਗਾ ਪੰਜਾਬ ਦੇ ਵਿੱਚ। ਉਹਦੇ ਨਾਲ ਕੀ ਹੋਇਆ ਕਿ ਕਿਉਂਕਿ ਬਲਕ ਆਫ ਦਾ ਕਾਸਟਕਾਰ ਜੱਟ ਸੀਗੇ, ਉਹਨਾਂ ਨੂੰ ਪੈਜ਼ੈਂਟ ਪ੍ਰੋਪਰਾਈਟਰੀ ਰਾਈਟ ਮਿਲ ਗਏ। ਔਰ ਉਹ ਪੁਰਾਣੀ ਕਹਾਵਤ ਐਵੇਂ ਵੀ ਜੱਟ ਮਚਲਾ ਖੁਦਾ ਨੂੰ ਲੈ ਕੇ ਚੋਰ, ਤੇ ਉਹਨਾਂ ਨੇ ਸੁਸਾਇਟੀ 'ਚੋਂ ਬ੍ਰਾਹਮਣ ਨੂੰ ਤਾਂ ਥੱਲੇ ਖਿੱਚ ਲਿਆ। ਤੁਸੀਂ ਦੇਖੋਗੇ ਕਿ ਪੰਜਾਬ ਦੀ ਸੁਸਾਇਟੀ ਦੇ ਵਿੱਚ, ਬਾਕੀ ਹਿੰਦੁਸਤਾਨ 'ਚ ਵੱਡਾ ਇੱਕ ਰੀਜ਼ਨ ਜਿਹੜਾ ਹੈਗਾ, ਜਿਹੜੀ ਐਕਸੈਸਿਸ ਹੁੰਦੀਆਂ ਨੇ ਉਹ ਬ੍ਰਾਹਮਣਵਾਦ ਕਰਕੇ ਹੁੰਦੀਆਂ ਨੇ। ਪੰਜਾਬ 'ਚ ਬ੍ਰਾਹਮਣ ਨੂੰ ਤਾਂ ਅਸੀਂ ਥੱਲੇ ਲਿਆਂਦਾ ਉਹਦਾ ਸਟੇਚਰ, ਲੇਕਿਨ ਜੱਟਾਂ ਨੇ, ਮਾਈਸੈਲਫ ਅ ਜੱਟ ਸੋ ਆਈ ਹੈਵ ਨੋ ਹੈਜ਼ੀਟੇਸ਼ਨ ਇਨ ਐਡਮਿਟਿੰਗ ਇਟ, ਕਿ ਜੱਟਾਂ ਨੇ ਜਿਹੜਾ ਹੈਗਾ ਉਹਦੇ ਕੁਝ ਐਸਪੈਕਟਸ ਨੂੰ ਅਪਣਾ ਲਿਆ। ਤੁਸੀਂ ਦੇਖੋਗੇ ਪੰਜਾਬ 'ਚ ਜਿੰਨੇ ਜ਼ਿਆਦਾ ਕਲੈਸ਼ਿਜ਼ ਜ਼ਮੀਨ ਦੀ ਜਿਹੜੀ ਹੈਗੀ ਹੈ 22 ਤੇ ਹੁੰਦੇ ਨੇਗੇ, ਖਾਸ ਕਰਕੇ ਪੰਚਾਇਤ ਦੀ ਜ਼ਮੀਨ ਜਿਹੜੀ ਕਿ ਦਲਿਤ ਵਰਗ ਦੇ ਲਈ ਈਅਰ ਮਾਰਕਡ ਹੁੰਦੀ ਹੈ। ਮੈਂ ਸੰਗਰੂਰ ਜ਼ਿਲ੍ਹੇ ਨੂੰ ਬਿਲੋਂਗ ਕਰਦਾ, ਹੁਣ ਮਲੇਰਕੋਟਲਾ, ਉੱਧਰ ਸਾਡੇ ਇਲਾਕੇ ਬੜੇ ਕਲੈਸ਼ਿਜ਼ ਜਿਹੜੇ ਨੇਗੇ ਉਹ ਜੱਟ ਔਰ ਦੂਜੀ ਕਮਿਊਨਿਟੀਜ਼ ਏਸ਼ੀਆ ਇਸ਼ੂ ਤੇ ਹੁੰਦੇ ਨੇਗੇ, ਹਾਂਜੀ। ਔਰ ਉਹ ਅੱਜ ਦੇ ਜ਼ਮਾਨੇ ਦੇ ਵਿੱਚ ਫੋਰਚੂਨੇਟਲੀ ਦੇ ਆਰ getting reduced. Society is becoming more egalitarian because economic status ਜਿਹੜਾ ਹੈਗਾ ਉਹ ਡਾਇਲਿਊਟ ਕਰਦਾ ਕਾਸਟ ਨੂੰ। ਜੇ ਤੁਸੀਂ ਸੁਸਾਇਟੀ ਦੇ ਵਿੱਚ ਇੱਕ ਫਾਈਨੈਂਸ਼ੀਅਲੀ ਸਟਰੋਂਗ ਹੋ ਜਾਓ, ਹਾਂਜੀ, ਤੇ ਉਹਦੇ ਨਾਲ ਵੀ ਫਰਕ ਪੈਂਦਾ ਹੈ। ਸੋ ਸਮੇਂ ਦੇ ਨਾਲ ਮੈਂ ਆਸ ਕਰਦਾ ਕਿ ਇਹ ਸਾਡੀ ਜਿਹੜੀ ਅਜੇ ਕਾਸਟ ਡਿਸਟਿੰਕਸ਼ਨ ਹੈ, ਜਿਹਨੂੰ ਆਈਡੈਂਟਿਟੀ ਦੇ ਤੌਰ ਦੇ ਉੱਤੇ ਬੀਬਾ ਨੇ ਵੀ ਫਰਮਾਇਆ ਹੈਗਾ, ਇਹ ਹੌਲੀ ਹੌਲੀ ਇਹਦੇ ਜਿਹੜੇ ਬਾਉਂਡਰੀਜ਼ ਨੇਗੀਆਂ ਉਹ ਮਾਰਜਨਲਾਈਜ਼ ਹੋਣਗੀਆਂ ਤੇ ਇੰਟੈਗਰੇਟ ਹੋਵਾਂਗੇ। ਬਟ ਵੀ ਆਰ ਮਚ ਬੈਟਰ ਦੈਨ ਮੈਨੀ ਅਦਰ ਸੁਸਾਇਟੀਜ਼ ਇਨ ਪੰਜਾਬ। ਸੋ ਬਹੁਤ ਬਹੁਤ ਤੁਹਾਨੂੰ ਵਧਾਈ ਜੀ। ਬੱਲੀ ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਕਿਉਂਕਿ ਇਹ ਤਿਰਛੀ ਨਜ਼ਰ ਦੀ ਪਹਿਲੀ ਪਬਲੀਕੇਸ਼ਨ ਹੈ। ਸੋ ਹਾਰਟੀਐਸਟ ਕੰਗ੍ਰੈਚੁਲੇਸ਼ਨਸ। ਔਰ ਤੁਸੀਂ ਇਹ ਕਿਤਾਬ ਜਿਹੜੀ ਚੁਣੀ ਹੈ, ਇੱਕ ਐਸੇ ਵੱਡੇ ਸੋਸ਼ਲ ਮੁੱਦੇ ਦੇ ਉੱਤੇ ਚੁਣੀ ਹੈ, ਵਿਚ ਇਜ਼
also very well written by Sota ji, and I'm sure that you will give competition to Chandpuri ji because he is also a publisher. And I'm glad we have not two local, publisher. Chandpuri ji ne 5-7 ਸਾਲ ਪਹਿਲਾਂ ਸ਼ੁਰੂ ਕਰਤਾ ਸੀਗਾ, ਅੱਜ ਬੱਲੀ ਜੀ ਵੀ ਆ ਗਏ ਨੇ. He is doing very well. He has published many books. They are very well received in the market. Hanji, so wish you both success. Thank you very much. ਮੇਰੇ ਬੌਸ ਰਹੇ ਹੈਗੇ ਆ, ਚੀਫ ਸੈਕਟਰੀ ਰਹੇ ਹੈਗੇ ਆ, ਹਮੇਸ਼ਾ ਉਹਨਾਂ ਤੋਂ ਗਾਈਡੈਂਸ ਲਈ ਹੈਗੀ ਪੂਰੇ ਕੈਰੀਅਰ 'ਚ. ਬੱਲੀ ਜੀ, ਚਾਂਦਪੁਰੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸੋਤਾ ਸਾਹਿਬ ਨੂੰ ਬਹੁਤ ਮੁਬਾਰਕਬਾਦ ਦਿੰਦਾ. ਇਹ ਜੋ ਚੇਜ਼ਿੰਗ ਡਿਗਨਿਟੀ ਨਾਵਲ ਹੈ, ਮੁਲਕ ਰਾਜ ਆਨੰਦ ਦਾ ਇੱਕ ਨਾਵਲ ਸੀ ਅਨਟੱਚੇਬਲ. ਉਸ ਤੋਂ ਬਾਅਦ ਇਹ ਪਹਿਲੀ ਫਿਕਸ਼ਨ ਜਿਹੜੀ ਹੈ ਅੰਗਰੇਜ਼ੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਔਰ ਸਾਡੇ ਸਿਸਟਮ ਦੇ ਉੱਤੇ ਵੇਖਣ ਨੂੰ ਮਿਲੀ ਹੈ, ਪੜ੍ਹਨ ਨੂੰ ਮਿਲੀ. ਨੌਨ ਦਲਿਤ ਵੱਲੋਂ, ਉਹ ਵੀ ਨੌਨ ਦਲਿਤ ਸੀਗੇ, ਇਹ ਵੀ ਨੌਨ ਦਲਿਤ ਜੀ. ਸੋ ਬਹੁਤ ਮੁਬਾਰਕਬਾਦ. ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਦੇਸ਼ ਵਿਦੇਸ਼ ਦੇ ਵਿੱਚ ਇਹ ਜਦੋਂ ਨਾਵਲ ਪੜ੍ਹਿਆ ਜਾਏਗਾ ਤਾਂ ਪੰਜਾਬ ਦੀ ਜਿਹੜੀ ਪਿਕਚਰ ਹੈ ਉਹ ਲੋਕਾਂ ਨੂੰ ਦੇਖਣ ਨੂੰ ਮਿਲੇਗੀ. ਅਤੇ ਪੰਜਾਬ ਅਸੀਂ ਸੁਭਾਗੇ ਹਾਂ ਕਿ ਅਸੀਂ ਉਸ ਭਾਰਤ ਦੇ ਖਿੱਤੇ ਵਿੱਚ ਪੈਦਾ ਹੋਏ ਜਿੱਥੇ ਸਾਨੂੰ ਸਿੱਖ ਗੁਰੂ ਸਾਹਿਬਾਨ ਦੀ ਛੋਹ ਪ੍ਰਾਪਤ ਹੋਈ, ਉਹਨਾਂ ਦੀ ਗੁਰਬਾਣੀ ਦੇ ਰਾਹੀਂ ਸਾਨੂੰ ਸੇਧ ਮਿਲੀ. ਔਰ ਜਿਹੜਾ ਡੰਕ ਹੈ ਕਾਸਟ ਸਿਸਟਮ ਦਾ, ਉਹ ਸਾਨੂੰ ਉਨਾ ਸਹਿਣ ਨੂੰ ਨਹੀਂ ਮਿਲਿਆ ਜਿੰਨਾ ਕਿ ਸਾਡੇ ਭਾਰਤ ਦੇ ਦੂਜੇ ਖਿੱਤਿਆਂ ਦੇ ਵਿੱਚ, ਏਰੀਏ ਦੇ ਵਿੱਚ ਇਹ ਵੇਖਣ ਨੂੰ, ਸੁਣਨ ਨੂੰ, ਸਹਿਣ ਨੂੰ ਮਿਲਿਆ ਲੋਕਾਂ ਨੂੰ. ਸੋ ਇਸ ਕਰਕੇ ਆਪਾਂ ਹਰਵਿੰਦਰ ਸਿੰਘ ਜੀ ਨਾਲ ਗੱਲ ਕੀਤੀ ਹੈ ਕਿ ਇਸਲਾਮ ਦੀ ਵੀ ਕੀਤੀ ਹੈ, ਸਿੱਖ ਧਰਮ ਦੀ ਵੀ ਕੀਤੀ ਹੈ ਕਿ ਕੰਪਲੈਕਸ ਸਿਸਟਮ ਹੈ ਕਾਸਟ ਸਿਸਟਮ ਦਾ. ਮੈਂ ਬੁੱਲੇ ਸ਼ਾਹ ਦੀਆਂ ਜਦੋਂ ਆਪਾਂ ਕਾਫੀਆਂ ਪੜ੍ਹਦੇ ਹੈਗੇ ਆ, ਜਦੋਂ ਉਹਨਾਂ ਨੇ ਆਪਣਾ ਇੱਕ ਅਰਾਈ ਲੋ ਕਾਸਟ ਮੁਸਲਿਮ ਨੂੰ ਆਪਣਾ ਗੁਰੂ ਬਣਾ ਲਿਆ ਤਾਂ ਉਹਦੇ ਵਿੱਚ ਉਹਨਾਂ ਨੇ ਆਪ ਹੀ ਕਿਹਾ, ਬੁੱਲੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਪਰਜਾਈਆਂ, ਤੂੰ ਕਿਉਂ ਬੁੱਲਿਆ ਸੈਯਦ ਹੋ ਕੇ ਕੁੱਲ ਨੂੰ ਲੀਕਾਂ ਲਾਈਆਂ. ਅਤੇ ਸੈਯਦ ਉਹਨਾਂ ਦੇ ਵਿੱਚ ਉੱਚੀ ਜਾਤ ਮੰਨੀ ਜਾਂਦੀ ਹੈ, ਅਰਾਈ ਮਾਲੀ ਹੈ, ਛੋਟੀ ਜਾਤ ਮੰਨੀ ਜਾਂਦੀ ਹੈ. ਇਸੇ ਤਰ੍ਹਾਂ ਸਿੱਖ ਧਰਮ ਦੇ ਵਿੱਚ ਵੀ ਸਾਨੂੰ ਗੁਰੂ ਸਾਹਿਬਾਨ ਨੇ ਬੜਾ ਸਮਝਾਇਆ, ਬੜਾ ਉਹਨਾਂ ਨੇ ਸਾਨੂੰ ਸੇਧ ਦਿੱਤੀ, ਮਾਰਗ ਦਰਸ਼ਨ ਕੀਤਾ, ਪਰ ਫਿਰ ਵੀ ਅਸੀਂ ਸਮਝੇ ਨਹੀਂ ਹੈ, ਗੁਰੂਆਂ ਨੂੰ ਮੰਨਦੇ ਨਹੀਂ ਹੈ, ਗੁਰਬਾਣੀ ਨੂੰ ਮੰਨਦੇ ਨਹੀਂ ਹੈ. ਪੜ੍ਹਦੇ ਹਾਂ, ਪਾਠ ਕਰਦੇ ਹਾਂ, ਅਖੰਡ ਪਾਠ ਖੋਲ੍ਹਦੇ ਹਾਂ, ਲੇਕਿਨ ਖੋਲ੍ਹ ਕੇ ਪਾਸੇ ਫਿਰ ਉਸੇ ਤਰ੍ਹਾਂ ਰੱਖ ਦਿੰਦੇ ਹਾਂ. ਲੇਕਿਨ ਕਾਸਟ ਸਿਸਟਮ ਦਾ ਜਿਹੜਾ ਡੰਕ ਹੈ, ਇਹਨੂੰ ਸਮਝਣਾ ਅਤੇ ਇਹਨੂੰ ਦੂਰ ਕਰਨਾ ਸਾਡੀ ਵੀ ਇਸ ਸਮੇਂ ਦੇ ਅੰਦਰ ਸਾਡੀ ਵੀ ਇੱਕ ਭੂਮਿਕਾ ਆ, ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਜਿਹਦੇ ਵਿੱਚ ਅਸੀਂ ਆਪਣਾ ਰੋਲ ਪਲੇ ਕਰਨਾ ਬਹੁਤ ਜ਼ਰੂਰੀ ਹੈਗਾ ਆ. ਸੋ ਆਪਣਾ ਮੈਂ ਇੱਕ ਦੋ ਗੱਲਾਂ ਕਰਕੇ ਸੋਤਾ ਜੀ ਨੂੰ ਵਧਾਈ ਦਿਆਂਗਾ ਕਿ ਬਾਬਾ ਫਰੀਦ ਜੀ 12ਵੀਂ ਸਦੀ 'ਚ ਹੋਏ ਆ. ਉਹਨਾਂ ਨੇ ਕਿਹਾ, ਫਰੀਦਾ ਬਾਰ ਪਰਾਏ ਬੈਸਨਾ ਸਾਈਂ ਮੁਝੇ ਨਾ ਦੇ, ਜੇ ਤੂੰ ਇਵੇਂ ਰਖਸੀ ਜਿਉ ਸਰੀਰੋ ਲੈ. ਉਹ ਸਮਾਂ ਸੀਗਾ 12ਵੀਂ ਸਦੀ ਦਾ. ਬਾਬਾ ਫਰੀਦ ਜੀ ਕਹਿੰਦੇ ਪਹਿਲੇ ਪੰਜਾਬੀ ਕਵੀ ਹੋਏ ਆ ਜਿਨ੍ਹਾਂ ਨੇ ਆਪਣਾ ਜੋ ਬਾਣੀ ਲਿਖੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ. ਅਤੇ ਇਹ ਉਹਨਾਂ ਨੇ ਸ਼ਲੋਕ ਕਿਉਂ ਲਿਖਿਆ? ਕਿਉਂਕਿ ਉਸ ਸਮੇਂ ਦਾ ਜਿਹੜਾ ਮੋਚੀ ਸੀਗਾ ਉਹ ਜਦੋਂ ਜੁੱਤੀ ਬਣਾਉਂਦਾ ਸੀ, ਗੰਢਦਾ ਸੀਗਾ, ਤਾਂ ਉਹ ਜਿਹੜੇ ਹਾਈ ਕਾਸਟ ਲੋਕ ਸੀ ਉਹਨਾਂ ਦੇ ਘਰ ਦੇ ਬਾਹਰ ਰੱਖ ਦਿੰਦਾ ਸੀਗਾ. ਉਹਨਾਂ ਨੂੰ ਨੌਕ ਕਰਨ ਦਾ ਵੀ ਅਧਿਕਾਰ ਨਹੀਂ ਸੀਗਾ ਕਿ ਉਹ ਖੜਕਾ ਕੇ ਦਰਵਾਜ਼ਾ ਅਤੇ ਆਪਣਾ ਉਹਨਾਂ ਨੂੰ ਕਹੇ ਕਿ ਜੀ ਮੈਨੂੰ ਕੋਈ ਤੁਸੀਂ ਆਪਣਾ ਜਿਹੜਾ ਇਹਦਾ ਮਿਹਨਤਾਨਾ ਆ ਦੇ ਦਿਓ. ਤਾਂ ਉਹ ਬਾਬਾ ਫਰੀਦ ਨੇ ਜਦੋਂ ਉਹਨਾਂ ਨੂੰ ਓਬਜ਼ਰਵ ਕੀਤਾ ਕਿ ਸਿਸਟਮ ਕੀ ਹੋ ਰਿਹਾ ਹੈਗਾ, ਤਾਂ ਉਹਨਾਂ ਨੇ ਇਹ ਸ਼ਲੋਕ ਉਚਾਰਿਆ, ਫਰੀਦਾ ਬਾਰ ਪਰਾਏ, ਕਿਸੇ ਬਾਹਰ ਦੇ ਕਿਸੇ ਹੋਰ ਦੇ ਬੂਹੇ ਦੇ ਬਾਹਰ ਬੈਠਣਾ ਮੈਨੂੰ ਨਾ ਈਸ਼ਵਰ ਦੇ, ਜੇ ਇੱਦਾਂ ਹੀ ਰੱਖਣਾ ਤਾਂ ਬੈਟਰ ਹੈਗਾ ਕਿ ਤੂੰ ਮੇਰੀ ਜ਼ਿੰਦਗੀ ਲੈ ਲੈ. ਸੋ ਜਦੋਂ ਚੇਜ਼ਿੰਗ ਦਾ ਆਪਣਾ ਚੇਜ਼ਿੰਗ ਡਿਗਨਿਟੀ ਦਾ ਜਿਹੜਾ ਮਸਲਾ ਹੈਗਾ ਆ, ਇਹ ਸੇਮ ਚੀਜ਼ ਹੈ ਕਿ ਆਪਣਾ ਹਰ ਕੋਈ ਇਨਸਾਨ ਜਿਹੜਾ ਇਸ ਧਰਤੀ 'ਤੇ ਆਇਆ ਉਹ ਆਪਣਾ ਡਿਗਨੀਫਾਈਡ ਲਾਈਫ ਚਾਹੁੰਦਾ ਹੈਗਾ. ਡਿਗਨੀਫਾਈਡ ਲਾਈਫ ਦੇ ਵਾਸਤੇ ਬਾਬਾ ਸਾਹਿਬ ਅੰਬੇਡਕਰ ਨੇ ਜੋ ਕੀਤਾ ਆਪਾਂ ਨੂੰ ਬਹੁਤਿਆਂ ਨੂੰ ਪਤਾ ਹੈਗਾ, ਬਹੁਤਿਆਂ ਨੂੰ ਨਹੀਂ ਵੀ ਪਤਾ ਹੈਗਾ. ਲੇਕਿਨ ਬਾਬਾ ਸਾਹਿਬ ਅੰਬੇਡਕਰ ਨੇ ਕੀ ਕਿਹਾ ਕਿ ਜਿਹੜਾ ਕਾਸਟ ਸਿਸਟਮ ਹੈ ਇਹਦੇ ਵਿੱਚ ਸਾਡਾ ਸਮਾਜ ਉਸ ਵੇਲੇ 6 ਕਰੋੜ ਸੀਗਾ, ਸਾਡੀ ਦੁਸ਼ਮਣ ਹੈ. ਕੌਣ ਦੁਸ਼ਮਣ ਹੈ ਸਾਡਾ? ਉਹਨਾਂ ਨੇ ਕਿਹਾ ਕਿ ਸਾਡੀ ਦੁਸ਼ਮਣੀ ਨਾ ਕਿਸੇ ਜਾਤੀ ਵਿਸ਼ੇਸ਼ ਨਾਲ ਹੈ,
ਨਾ ਕਿਸੇ ਵਿਸ਼ੇਸ਼ ਵਰਗ ਨਾਲ ਹੈ, ਨਾ ਕਿਸੇ ਧਰਮ ਨਾਲ ਹੈ, ਨਾ ਕਿਸੇ ਇਨਸਾਨ ਨਾਲ ਹੈ। ਸਾਡੀ ਦੁਸ਼ਮਣੀ ਜਾਤੀ ਅਸਮਾਨਤਾ ਨਾਲ ਹੈ, ਵਰਨ ਵਿਵਸਥਾ ਨਾਲ ਹੈ, ਅੰਧ ਵਿਸ਼ਵਾਸ ਅਤੇ ਪਖੰਡ ਨਾਲ ਹੈ। ਜੋ ਇਸ ਨੂੰ ਸਭ ਨੂੰ ਮੰਨਦਾ ਆ ਜਾਂ ਵਧਾਉਂਦਾ ਆ, ਉਸ ਨਾਲ ਹੈ। ਸੋ ਇਸ ਕਰਕੇ ਇਹ ਜਿਹੜੀ ਆਪਣੀ ਅੱਜ ਖੂਬਸੂਰਤ ਆਪਾਂ ਭਾਰਤ ਵਰਸ਼ ਦਾ ਸੁਪਨਾ ਲੈ ਰਹੇ ਹੈਗੇ ਆ, ਇਹਦੇ ਵਿੱਚ ਆਪਣਾ ਸਾਰਿਆਂ ਦਾ ਰੋਲ ਹੈ ਕਿ ਆਪਾਂ ਇਹਦੇ ਵਿੱਚ ਆਪਣਾ ਕੀ ਯੋਗਦਾਨ ਪਾ ਰਹੇ ਹਾਂ। ਸੋ ਮੈਂ ਸੋਤਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਆ ਕਿ ਇਹਨਾਂ ਨੇ ਇੱਕ ਬਹੁਤ ਅੱਛਾ ਐਫਰਟ ਕੀਤਾ ਹੈਗਾ। ਇੱਕ ਸਾਡਾ ਪੰਜਾਬ ਦਾ ਜਿਹੜਾ ਕਲਚਰ ਹੈਗਾ ਕਿ ਆਪਾਂ ਥੋੜ੍ਹਾ ਜਿਹਾ ਪ੍ਰੈਕਟੀਕਲ ਥਾਣੇਦਾਰੀ ਬਹੁਤ ਕਰਦੇ ਹਾਂ, ਪੜ੍ਹਦੇ ਘੱਟ ਆ, ਭਾਵੇਂ ਉਹ ਅੰਗਰੇਜ਼ੀ ਵਿੱਚ ਤਾਂ ਬਿਲਕੁਲ ਘੱਟ ਪੜ੍ਹਦੇ ਆ। ਸੋ ਇਸ ਕਰਕੇ ਇਹ ਇੱਕ ਅਮੁੱਲ ਕੰਟਰੀਬਿਊਸ਼ਨ ਹੈ ਸੋਤਾ ਜੀ ਦੀ, ਜਿਹਦੇ ਵਾਸਤੇ ਜਿਵੇਂ ਰਮੇਸ਼ਿੰਦਰ ਸਿੰਘ ਜੀ ਦੀ ਵੀ ਕਿਤਾਬ ਆਈ ਆ, ਆਪਾਂ ਲੋਕੀ ਵੱਧ ਤੋਂ ਵੱਧ ਪੜ੍ਹੀਏ, ਪੜ੍ਹ ਕੇ ਆਪਣੇ ਪਰਿਵਾਰ ਦੇ ਵਿੱਚ ਵੀ ਉਹਨਾਂ ਨੂੰ ਕਹੀਏ ਕਿ ਪੜ੍ਹਨ, ਕਿਉਂਕਿ ਜਿਹੜਾ ਪੜ੍ਹਾਈ ਹੈ, ਜਿਹੜਾ ਗਿਆਨ ਹੈ, ਗਿਆਨ ਸ਼ੇਰਨੀ ਦਾ ਦੁੱਧ ਹੈ, ਜੋ ਪੀਂਦਾ ਹੈ ਸੋ ਦਹਾੜਦਾ ਹੈ। ਬਹੁਤ ਬਹੁਤ ਸ਼ੁਕਰੀਆ। Interesting and we get very catchy about it, but when we start reading about it and exploring about our own state, we have a dark black and grey side also, which we do not want to acknowledge. Sir ने बड़ी चंगी तरह कहा कि आप हम दबा लेते हैं. Now I would like to request Mr. Vivek Athre to say a few words. Mr. R.I. Singh, the chief guest, Mr. Rajpal Sahota ji, Mr. Baljit Balli, other dignitaries on and off the stage, friends, ladies and gentlemen. बल्ली साहब ने कहा अंग्रेजी च हाथ जोड़ा माड़ा है, मेरा ज़रा पंजाबी च माड़ा है, but I'll do my best to mix the two. I really like the Americanized accent of Sahota ji in Punjabi, but he used words which were way beyond my head, Punjabi words, so he has the roots. All of us are chasing dignity. Whether we know it or not, dignity is a part of our happiness. Without dignity, there is no happiness. If happiness is the goal of life, then dignity is a part of that goal. Certain things we take for granted. Respect, people behaving decently with us. In 2023, we cannot expect anything else. We think atrocities are a thing of the past. But it is said that India lives in many centuries at the same time. India lives in many centuries at the same time. There are youngsters today and even not so young people who are already living in the 23rd century because they are far ahead of technology and artificial intelligence of today. And there are people still with 16th century mindsets. Many centuries coexist. Caste has reduced. I have been an officer in the administration. Caste has reduced in its pernicious negative impact. But certain elements remain. When I was a young SDM, we used to do village touring. And I made it a point to have lassi or chai or pani at the home of the Panch Sarpanch of a community or caste which was considered to be of low in the ladder of caste system, a low level. I made it a point. नहीं तो ये है भाई एसडीएम साहब ने चाय नहीं पीते उठे, उधर तो पीती, ऐसे नहीं है, ऐसे नहीं कुछ पानी भी नहीं पीता. So we as administrators had to be very conscious of the fact that we do not hurt the sentiments of any class, community or caste. And I made it a point to do so. But now today things are changing a little bit. Youngsters do not even know which caste they are from. I'm sure many of you would agree. We have not been drilling into our youngsters that you are this caste, this caste, this caste. They are from this caste, that caste.
intercaste marriages are also taking place. Yet the story which has been mentioned in Chasing Dignity in a novel by Sahota Saab is very, very relevant even today. Everybody is struggling in some manner or the other to prove himself or herself. And the character of the novel, which is not an autobiography as he says, but which he will agree with me, even I'm a writer, some episodes from real life will come into the book. He talked about the turban. Now, elements of real life have to come into a novel to be believable, unless it is something sci-fi or science fiction which is totally unrealistic at this moment. So a novelist is also a storyteller. And someone, as he says, Mr. Javed Akhtar said to in the festival, is writing something for the future, for posterity. The thing is that we are supposed to share as much as possible so that coming generations can learn from the past and learn from those who have gone by before. Why should they have to reinvent the wheel? Why should they have to start from scratch when there are people of experience who can share and have gone through those turbulences? Writing is the best way to do that. If this book is translated into Punjabi, as I think it has been promised, ਇਹਨਾਂ ਨੇ 2 ਦਫਾ ਕਹਿਤਾ ਹੈ ਇੱਥੇ ਸਟੇਜ ਤੇ ਵੀ ਤੇ ਹੁਣ ਤੁਹਾਨੂੰ ਕਰਨੀ ਪੈਣੀ ਹੈ translate. There is no escape from that. So the thing is that this book in Punjabi will also have a very meaningful impact. The number of readers of books, unfortunately, is dwindling. Mr. R.I. Singh's book was mentioned. We were discussing, somebody asked him how many copies sold. He mentioned a figure. I wish it had been, it's a good figure. 3,000 is considered bestseller, sir. And this is much, much more than that, double of that. 6,000. 6,000 is double of bestseller. But had it been 6 lakh people, Punjab and the society would have known a lot more about that very critical, sensitive topic. Similarly, this very critical, sensitive topic of chasing dignity. We need more readers today. Everybody is publishing a book, there are more writers than readers. But we need more readers. So we need to encourage them in schools, especially, to get off their apps, or even on their apps, they should be reading instead of only watching pop-out videos. So these are the thoughts I wanted to share. This book launch was planned at a very short notice, but Bali Saab, with his cheerful personality, can convince anyone to do anything. And we are old friends. Public relations के जो director है ना, पुराने नए वो सारे इनके दोस्त हैं. And we had a great friendship then and continues now. So when he called me up, I said, we'll do it. And sir, 1st March was the only window available. And here we are on 1st March. ਇਹਨਾਂ ਨੇ ਵੀ ਜਾਣਾ ਨਾ, ticket postpone ਕੀਤਾ. Hardeep ji, who is the founder of Novel Bunch, I am also his supporter, is basically another one who is promoting literature in this region. And this Novel Bunch is a very apt platform to launch novels. Although Novel Bunch, in that novel means new. But novels also mean books of this type, which are also novels. So a bunch of people who support literature and writing. I want to also share one anecdote from a speech of Mr. R.I. Singh, which I heard long ago, which I have been using hundreds of times, and I have told him also, but I want to repeat it even now at the end of my words. He was talking about truthfulness, integrity. He says, एक बंदे ने रेड लाइट क्रॉस की थी, पुलिस वाला पेड़ के पीछे खड़ा सी, वो आया बाहर, वो कहना रुको रुको, थानू रेड लाइट नहीं दिखी? कहना जी रेड लाइट तो दिखी, तुसी नहीं दिखे. So this is what most people are like. मेरी पंजाबी में से improve होगी थोड़ी. Mr. R.I. Singh gave this anecdote a few, maybe 15 years ago in one, he doesn't remember, I remember, in one speech, and I picked it up, and today in all my talks, or many of my talks, I give this example. When nobody is watching, then how is your character at that time? That is when your integrity is actually tested. So with these thoughts and with great reverence for the panel here, I must thank Balli Saab especially for putting, and also Charanjit ji, who is not with us today,
He also needs to be thanked. I think he is one of the people who's probably designed the sir, backdrop and the poster. Hardeep ji is of course always there. And sir's name I've sorry, Ladar Sahab. We know each other, but somehow the name slipped me from my mind. So all the best and great to see you all. Thank you. Jai Hind.